5 जुलाई का दिन भाई महाराज सिंह होर का दिहाड़ा होंगे जेडे जंगे आजादी के पहले सिपा सलार सन जिन्हों का जद्दी पिंड रब्बो सी बाबा भीर सिंह नरंगाबादी के डेरे नाल उस संबंध सन। तो जिस दौरान महाराजा रणजीत सिंह के फरजंद महाराजा दलीप सिंह उन्होंने बहुत वड्डा इनाम रखिया सी। तो बाबा भीर सिंह दे डेरे च जदों महाराजा रणजीत सिंह दे बेटे आए तो उस तो बाद जंग हुई सारा सिलसिला होया। इस बारे अपने नाल जानकारियां देने वास्ते भाई महाराज सिंह होरां दे जद्दी पिंड रब्बों दे गुरु घर दे विचों लाइव जुड़े ने प्रोफेसर निर्मल सिंह रंधावा। प्रोफेसर निर्मल सिंह रंधावा सिंगापुर वास ने अपनी जिंदगी दे आखिरी दिन उत्थे कटे ते इत्थों ही दुनिया तो रुखसत होए। उत्थे मैमोरियल ते उन्हां दी याद दे विच गुरु घर सिंगापुर दे विच बणिया जिथे भाई महाराज सिंह 5 साल कैद रहे। ते उस स्थान ते रंधावा जिहड़े कि पहलां खालसा कॉलेज अमृतसर ते तलवंडी साबो जां होर सिख संस्थावां दे विच सिख्या दे कार्य दे विच मशरूफ रहे ने। ते स्वागत करदे हां प्रोफेसर निर्मल सिंह रंधावा साहब दा। रंधावा साहब सति श्री अकाल। मैं तुहाडे कोल तफसील च जानना चाहांगा भाई महाराज सिंह दे इस जन्म स्थान ते किस तरह का उन्हों का मुढ़ला जीवन सी। बाबा भीर सिंह नरंगाबादी ने अपनी शहादत तो बाद उन्होंने इस धार्मिक स्थान की सेवा तो पंथ की रहनुमाई सौंपी सी। उन्होंने बारे दसो तो आर्टिकल वगैरह पढ़ते रही जी। रंधावा साहब वाहेगुरु जी का खालसा वाहेगुरु जी की फतेह। संघ जी आपकी जंगे आजादी के पहले महान शहीद जो सिंगापुर के शहीद हुए बाबा महाराज सिंह साहब के जन्म स्थान उच्ची रब्बो लुधियाना पहुंचे हुए हैं। अज उन्होंने तप स्थान के दमदमा साहब विखे बड़ा वड्डा 167वां शहीदी जोड़ मेला मनाया गया है। संघ जी भगतों ने आण के हाजरियां बाबा महाराज सिंह बहुत उच्ची सुची शख्सियत सन जो इस पिंड रब्बों के विच उन्हों का जन्म होया। इतने थोड़ा चिर रहे इस स्थान पर आण के तप करते रहे जो उन्हों का परिवार दसदा है कि पैड़ियां बहुन आते इतने बह जाते सो तप दमदमा साहब बनया। तो संघ जी उन्होंने वक् वक् महापुरशों तो सिक्ख्या लेंदे हुए बाबा भीर सिंह नरंगाबादी गद्दी के मालक दे कोल वो चले गए। उत्थे उन्होंने अणथक सेवा की लंगर की इन्नी सेवा की संगतां की सेवा की। उत्थे उन्हों का नाँ इत्थे उन्हों का निहाल सिंह सी। तो संघ जी उस तो बाद उन्होंने अमृत छकाया गया तो नाम भगवान सिंह रखा। तो जो संगत पानी छकाउंदे सन सेवा करदे सन लो महाराज लो जल महाराज लो फुलका महाराज उन्हां दा नाम महाराज सिंह पक गया। ते सच्चे पातशाह असी कृपा कीती बाबा भीर सिंह नरंगाबाद जिहड़े मुठियां वाली हरी के पत्तल लागे उन्हां डेरा सी उत्थे उह सिक्ख्या दे रहे सन। बाबा महाराज सिंह जी उत्थे चले गए उत्थे लंगर च सेवा कर रहे सन। ऐसी गल हुई महाराज रणजीत सिंह दा राज दा इत्थों पतन शुरू हुंदा है जदों मुगलियां ने सिख सरदारा नूं बहुत ज्यादा जलील करना शुरू किया भरा मारू जंग शुरू कर दिती। ते महाराज रणजीत सिंह दे साहिबजादे कंवर पछौला सिंह कंवर कश्मीरा सिंह उन्हां कोल मुठियांवाली चले गए होर सरदार चले गए। ते उन्हां कहा वी साडे जिहड़े दे दिओ गदा ये साडे जिहड़े दोषी ने। महाराज ने कहा भीर सिंह साहिब ने कहा वी गुरु घर शरण जिहड़ा है वह गुरु नानक पातशाह दा सेवक उहनूं वापस नहीं कर सकते। उन्हां कहा सख्ती करांगे उन्हें कर लो सकती तोपां लै के उन्होंने उत्थे हमला कर दिता। तो बाबा भीर सिंह नरंगाबाद के पट से गोला वज्जिया समा आ गया। बाबा महाराज सिंह ने उन्हें बुलाया लंगर चों उन्होंने ताशपुशी की बाबा नरंगाबाद दी बख्शां दे के उन्होंने मुखी थाप दिता। तो संघ जी उन्होंने फिर नाल ही संगत को कहा कि बाबा जी अज तो तुसीं हथियारबंद संघर्ष लड़ना। तो उन्होंने संगतां नूं नाल लै के महाराज रणजीत सिंह दी जिहड़ी राणी जिंदा नूं अते दलीप सिंह छोटे बच्चे नूं उन्होंने छडाउण लई किते हथियार लुटने सन खजाने लुटने सन स्कीमां वंडणे पर किसे गदार ने गदारी कीती ते उन्हां नूं जलंधर आजमपुर तों गिरफ्तार करवा। ते संघ जी इन्ना उन्हां दा नां सी संगतां वहीरां घट के जाण लगियां उन्होंने उत्थों उन्हां नूं शिफ्ट कर दिता विलियम फोर्ट कलकत्ते महीने उत्थे रख्या। उत्थे भी डर पैदा हो गया महाराज रणजीत सिंह तों अंग्रेज महाराज साहब तो अंग्रेज डरते सन इन्नी दहशत के बाबा महाराज सिंह तो डरते उन्होंने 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 राज सिंगापुर के सो उन्होंने
ਜਹਾਜ਼ ਚੜਾ ਕੇ ਉਹਨਾਂ ਨੂੰ ਸਿੰਘਾਪੁਰ ਲੈ ਗਏ, ਜਿੱਥੇ ਬਾਬਾ ਮਹਾਰਾਜ ਸਿੰਘ ਬੜੀ ਸਜ਼ਾ ਦਿੱਤੀ ਗਈ। ਕਾਲ ਕੋਠਰੀ ਥੋੜਾ ਜਿਹਾ ਨਿਗਾਹ ਜਿਹਾ ਰੋਸ਼ਨ, 6 ਸਾਲ ਉੱਥੇ ਉਹ ਰਹਿ ਕੇ ਤਪ ਕਰਦੇ ਹੋਏ। ਜਦੋਂ ਅੰਗਰੇਜ਼ ਮਨਾਉਂਦੇ ਰਹੇ ਕਿ ਤੁਸੀਂ ਹੁਣ ਜਾਓ ਪੰਜਾਬ 'ਚ ਰਾਜ ਕਰੋ ਤੇ ਸਾਨੂੰ ਹਿੰਦੁਸਤਾਨ 'ਚ ਕਰਨ ਦਿਓ, ਬਾਬਾ ਮਹਾਰਾਜ ਸਿੰਘ ਨੇ ਕਿਹਾ ਵੀ ਅਸੀਂ ਹਰਿਮੰਦਰ ਸਾਹਿਬ ਸਹੁੰ ਖਾ ਆਏ ਹਾਂ ਕਿ ਅਸੀਂ ਤੁਹਾਨੂੰ ਹਿੰਦੁਸਤਾਨ 'ਚੋਂ ਕੱਢ ਕੇ ਰਹਿਣਾ। ਸੋ ਉਹਨਾਂ ਨੇ ਆਪਣੀ ਉਹਨਾਂ ਨਿਭਾਇਆ। ਆਖਿਰ ਉਹਨਾਂ ਨੇ ਬੜੀਆਂ ਤਸੀਹੇ ਦਿੱਤੇ ਬਾਬਾ ਮਹਾਰਾਜ ਸਿੰਘ ਜੀ 6 ਸਾਲ ਪੈਰ ਉੱਤੇ ਰਹੇ ਤੇ ਉੱਥੇ ਫਿਰ ਉਹਨੇ ਸਰੀਰ ਤਿਆਗ ਦਿੱਤਾ। ਉਹਨਾਂ ਦੇ ਨਾਲ ਇੱਕ ਸਿੱਖ ਗਿਆ ਸੀ ਬਾਬਾ ਖੜਕ ਸਿੰਘ, ਆਹ ਸਾਹਮਣੇ ਉਹਨਾਂ ਦਾ ਵੀ ਸਥਾਨ ਬਣਿਆ ਹੋਇਆ ਉੱਚੀ ਰੱਬੋ। ਬਾਬਾ ਖੜਕ ਸਿੰਘ ਉਹਨਾਂ ਦਾ ਨਿੱਜੀ ਸੇਵਕ ਸੀ, ਉਹਨੂੰ ਵੀ ਵੱਖ ਕਰ ਦਿੱਤਾ ਤੇ ਦੰਦਾਂ ਦਾ ਉਹਨਾਂ ਨੂੰ ਕੈਂਸਰ ਹੋ ਗਿਆ, ਅੱਖਾਂ ਦੀ ਜੋਤ ਜਾਂਦੀ ਰਹੀ ਪਰ ਉਹ ਡੋਲੇ ਨਹੀਂ ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਲਾਡਲੇ ਵਾ ਸੰਤ ਸਿਪਾਹੀ। ਬਾਬਾ ਮਹਾਰਾਜ ਸਿੰਘ ਨੇ ਕਿਹਾ ਅਸੀਂ ਆਪਣੀ ਪਰਨ ਨਿਭਾਉਣਾ ਹੈ, ਜੇ ਤੇ ਮੈਂ ਕਾਮਯਾਬ ਹੋ ਗਿਆ ਤੇ ਹਿੰਦੁਸਤਾਨ ਚ ਉਹਨਾਂ ਨੂੰ ਕੱਢ ਦੇਵਾਂਗੇ, ਜੇ ਨਾ ਕਾਮਯਾਬ ਹੋਇਆ ਆਪਣੇ ਪਰਮ ਤੇ ਤਾਂ ਮੈਂ ਸ਼ਹੀਦੀ ਪਾ ਜਾਵਾਂਗਾ। ਆਖਿਰ ਉਹਨਾਂ ਨੇ ਸ਼ਹੀਦੀ ਪਾਤੀ 1556 ਦੇ ਵਿੱਚ, 1855 ਤੇ 6 ਸਾਲ ਕੈਦ ਰੱਖਿਆ ਤੇ 6 ਸਾਲ ਬਾਅਦ ਉਹ ਸਿੰਗਾਪੁਰ ਸ਼ਹੀਦੀ ਪਾ ਗਏ। ਆਟਰਮ ਜੇਲ ਬੜੀ ਖਤਰਨਾਕ ਜੇਲ ਸੀ ਜਿੱਥੇ ਰੱਖਿਆ ਸੀ, ਤੇ ਉੱਥੇ ਪੂਰਨ ਕਰਦੇ ਹੋਏ ਸ਼ਹੀਦੀ ਪਾ ਗਏ। ਉਹਨਾਂ ਦੇ 167 ਸਾਲਾ ਸ਼ਹੀਦੀ ਦਿਹਾੜਾ ਸਿੰਗਾਪੁਰ 'ਚ ਮਨਾਇਆ ਜਾ ਰਿਹਾ, ਹਮੇਸ਼ਾ ਮਨਾਉਂਦੇ ਆ ਰਹੇ ਹਾਂ। ਐਰਕੀ ਮਨ ਕੀਤਾ ਕਿ ਐਰਕੀ ਉਹਨਾਂ ਦੇ ਜਨਮ ਸਥਾਨ ਤੇ ਜਾ ਕੇ, ਸੰਗਤ ਜੀ ਅੱਜ ਉਹਨਾਂ ਦਾ ਜਨਮ ਸਥਾਨ ਵੀ ਅਸੀਂ ਵੇਖ ਕੇ ਆਏ ਹਾਂ। ਪਿੰਡ ਦੇ ਵਿੱਚ ਉਹ ਕਮਰੇ 2-3 ਉਹ ਕਿਸੇ ਨੂੰ ਦੇ ਦਿੱਤੇ ਆ, ਅਸੀਂ ਉਹਨਾਂ ਨਾਲ ਮਿਲੇ ਵਰਤਨ ਕੀਤਾ ਕਿ ਇੱਥੇ ਮਹਾਰਾਜ ਦਾ ਸਥਾਨ ਬਣਾਇਆ ਜਾਵੇ, ਉਹਨਾਂ ਦਾ ਜਨਮ ਸਥਾਨ ਹੈ, ਇਹ ਤਪ ਸਥਾਨ ਹੈ। ਸੋ ਸਾਰੀ ਸੰਗਤਾਂ ਨੂੰ ਬਾਬਾ ਮਹਾਰਾਜ ਸਿੰਘ ਦਾ ਪ੍ਰਚਾਰ ਕਰਨਾ ਚਾਹੀਦਾ ਹੈ। ਟਿਵਾਣਾ ਸਾਹਿਬ ਬਾਬਾ ਬੜੀ ਕਿਰਪਾ ਤੁਹਾਡੇ ਤੇ, ਕਿਉਂਕਿ ਮਹਾਰਾਜ ਸਿੰਘ ਬਾਰੇ ਸੀ ਪੜਿਆ ਕਿ ਉਹ ਵੀ ਟਿਵਾਣੇ ਸਨ, ਉਹ ਵੀ ਆਪਦੀ ਆਪ ਵੀ ਟਿਵਾਣੇ ਜੋ ਮਹਾਰਾਜ ਸਿੰਘ। ਸੋ ਮਹਾਰਾਜ ਸਿੰਘ ਦਾ ਪ੍ਰਚਾਰ ਕਰਨਾ ਸਾਰਿਆਂ ਦਾ ਫਰਜ਼ ਹੈ। ਆਪਨੇ ਬੜੀ ਕਿਰਪਾ ਕੀਤੀ ਕਿ ਸਾਰੀ ਦੁਨੀਆ ਨੂੰ ਅੱਜ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ। ਪ੍ਰੋਫੈਸਰ ਸਾਹਿਬ ਜਿਸ ਤਰ੍ਹਾਂ ਤੁਸੀਂ ਸਿੰਗਾਪੁਰ ਚ ਰਹੇ ਹੋ, ਪ੍ਰੋਫੈਸਰ ਸਾਹਿਬ ਮੈਂ ਜਾਣਨਾ ਚਾਹਾਂਗਾ ਕਿ ਸਿੰਗਾਪੁਰ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਪਹਿਲਾਂ ਇੱਕ ਗੱਲ ਚੱਲੀ ਸੀ, ਕਿਉਂਕਿ ਉਹਨਾਂ 'ਚ ਤਸਵੀਰਾਂ 'ਚ ਉਹਨਾਂ ਕੋਲ ਅਕਸਰ ਇੱਕ ਸਲੋਤਰਾ ਹੁੰਦਾ, ਡੰਡਾ ਹੁੰਦਾ ਹੈ, ਅਤੇ ਜਾਂ ਉਹਨਾਂ ਦੀ ਤਲਵਾਰ ਦੀ ਗੱਲ ਚੱਲਦੀ ਹੈ, ਜਾਂ ਉਹ ਸਿੰਗਾਪੁਰ ਦੀ ਜੇਲ੍ਹ ਦੇ ਵਿੱਚ ਜਿੱਥੇ ਉਹ ਰੱਖੇ ਗਏ ਸੀ, ਕੀ ਉੱਥੇ ਕੋਈ ਹੂਬਹੂ ਉਸ ਵਕਤ ਦੀ ਚੀਜ਼ ਹੈ, ਜਾਂ ਉੱਥੇ ਕੀ ਚੀਜ਼ਾਂ ਸਮਾਰਕ ਨੇ? ਉਹ ਚੀਜ਼ਾਂ ਇਹ ਅੰਗਰੇਜ਼ ਲੰਡਨ ਲੈ ਗਏ ਸਨ, ਉਹਨਾਂ ਤੋਸ਼ੇਖਾਨੇ ਫਿਲਮ ਬਣਾ ਕੇ ਲਿਆਏ ਆ। ਉੱਥੇ ਜਿਹੜਾ ਸਲੋਤਰ ਹੈ ਉਹ ਅੰਮ੍ਰਿਤਸਰ ਜਿਹੜਾ ਡੇਰਾ ਬਾਬਾ ਮਹਾਰਾਜ ਸਿੰਘ ਦਾ, ਉੱਥੇ ਸਲੋਤਰ ਪਿਆ ਹੈ। ਕੁਛ ਉਹਨਾਂ ਕੋਲ ਹੋਰ ਨਿਸ਼ਾਨੀਆਂ ਪਈਆਂ ਨੇ ਤੇ ਕੁਝ ਅੰਗਰੇਜ਼ਾਂ ਦੇ ਕੋਲ ਨੇ, ਉਹ ਆਪਣੇ ਉੱਥੇ ਤੋਸ਼ੇਖਾਨੇ 'ਚ ਉਹਨਾਂ ਨੇ ਇੰਗਲੈਂਡ ਰੱਖੀਆਂ ਨੇ। ਕੋਸ਼ਿਸ਼ ਆ ਕਿ ਉਹਨਾਂ ਦੀ ਤਲਵਾਰ ਵੀ ਲਿਆਂਦੀ ਜਾਵੇ, ਤੇ ਇਹਨਾਂ ਕੋਲ ਨਿਸ਼ਾਨੀਆਂ ਪਈਆਂ ਨੇ ਅੰਮ੍ਰਿਤਸਰ ਜਿਹੜਾ ਡੇਰਾ ਬਾਬਾ ਮਹਾਰਾਜ ਸਿੰਘ ਸਾਹਿਬ ਦਾ ਜੀ। ਪ੍ਰੋਫੈਸਰ ਸੋ ਬਾਬਾ ਮਹਾਰਾਜ ਹਾਂਜੀ ਮਹਾਰਾਜ ਸਿੰਘ ਹੋਰਾਂ ਤੇ ਪੰਜਾਬੀ ਯੂਨੀਵਰਸਿਟੀ ਨੇ ਵੀ ਇੱਕ ਕਿਤਾਬ ਪੰਜਾਬੀ ਛਾਪੀ ਹੈ, ਕੁਛ ਇੱਕ ਦੋ ਅੰਗਰੇਜ਼ੀ 'ਚ ਵੀ ਨੇ, ਅਤੇ ਇਸ ਵਿਰਾਸਤ ਦੇ ਬਾਰੇ ਇੱਥੇ ਖਾਸ ਬੁੱਤ ਵਗੈਰਾ ਦਾ ਤਾਂ ਕੋਈ ਕੰਸੈਪਟ ਨਹੀਂ ਹੁੰਦਾ ਮੇਰੇ ਖਿਆਲ ਹੈ। ਇੱਥੇ ਰੱਬੋਂ ਪਿੰਡ ਦੇ ਵਿੱਚ ਕੀ ਯਾਦ ਉਹਨਾਂ ਦੀ ਬਣੀ ਹੋਈ ਹੈ? ਹਰ ਸਾਲ ਵੱਡਾ ਸਮਾਗਮ ਇੱਥੋਂ ਦੀ ਸੰਗਤ ਕਰਦੀ ਹੈ। ਭਾਈ ਖੜਕ ਸਿੰਘ ਜਿਹੜੇ ਉਹਨਾਂ ਦੇ ਸੇਵਾਦਾਰ ਸੀ ਉਹਨਾਂ ਦੇ ਨਾਲ ਗਏ ਸਨ, 21 ਲੋਕ ਸੀ ਜਿਹੜੇ ਦੁਆਬੇ ਆਦਮਪੁਰ ਦੀ ਝਿੜੀ ਦੇ ਵਿੱਚੋਂ ਫੜੇ ਗਏ ਸੀ। ਅੰਗਰੇਜ਼ ਹਿਸਟੋਰੀਅਨ ਆਰਨੋਲਡ ਵੀ ਲਿਖਦਾ ਕਿ ਅਗਰ ਭਾਈ ਮਹਾਰਾਜ ਸਿੰਘ ਅਤੇ ਉਹਨਾਂ ਦੇ ਸਾਥੀ ਫੜੇ ਨਾ ਜਾਂਦੇ ਤਾਂ ਸ਼ਾਇਦ ਪੰਜਾਬ ਉਹਨਾਂ ਦੇ ਹੱਥੋਂ ਖੁੱਸ ਸਕਦਾ ਸੀ, ਕਿਉਂਕਿ 1857 ਦੇ ਪਹਿਲੇ ਗਦਰ ਤੋਂ ਪਹਿਲਾਂ 7 ਸਾਲ ਪਹਿਲਾਂ 50 ਦੇ ਵਿੱਚ ਇਹਨਾਂ ਨੇ ਮੇਰੇ ਖਿਆਲ 6 ਫਰਵਰੀ ਨੂੰ ਸ਼ਾਇਦ ਐਲਾਨ ਕੀਤਾ ਸੀਗਾ ਗਦਰ ਦਾ, ਪਰ ਸੂਚਨਾ ਲੀਕ ਹੋ ਗਈ, ਗਦਾਰਾਂ ਨੇ ਇਹਨਾਂ ਨੂੰ ਆਦਮਪੁਰ ਦੀ ਝਿੜੀ ਦੇ ਵਿੱਚੋਂ ਗ੍ਰਿਫਤਾਰ ਕਰਾ ਦਿੱਤਾ। ਵੱਡੀ ਫੌਜ ਇਹਨਾਂ ਦੀ ਆਈ ਸੀ, ਕਿਉਂਕਿ ਪਹਿਲਾਂ ਵੀ ਵੀਰ ਸਿੰਘ ਨਰੰਗਾਬਾਦੀ ਦੇ ਡੇਰੇ ਵਿੱਚ ਜਿਸ ਤਰ੍ਹਾਂ ਸ਼ਾਹਜ਼ਾਦਾ ਕੰਵਰ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਜੋ ਪੁੱਤਰ ਸੀ ਉੱਥੇ ਆਏ, ਅਤੇ ਉਹਨਾਂ ਦੇ ਵਾਸਤੇ ਵੀ ਇਸ ਡੇਰੇ ਦੇ ਕੋਲ, ਕਿਉਂਕਿ ਯੂਨਿਟ ਇਹਨਾਂ ਕੋਲ ਪਹਿਲਾਂ ਵੀ 1200 ਦੇ ਕਰੀਬ ਘੋੜ ਸਵਾਰ ਸੀ, 1200 ਦੇ ਕਰੀਬ ਹਥਿਆਰਬੰਦ ਸੈਨਿਕ ਸੀਗੇ, 3000 ਦੇ ਕਰੀਬ ਇਹਨਾਂ ਕੋਲ ਘੋੜ ਸਵਾਰ ਸੀ, ਮਾਰਸ਼ਲ ਫੌਜ ਵੀ ਸੀ। ਅਤੇ ਇਸ ਦੌਰਾਨ ਹੋਰ ਕੀ ਇਤਿਹਾਸਿਕ ਪੱਖ ਨੇ, ਅਤੇ ਸਿੰਘਾਪੁਰ ਗੁਰੂ ਘਰ ਮੈਮੋਰੀਅਲ ਜਿੱਥੇ ਤੁਸੀਂ ਸੇਵਾ ਕਰਦੇ ਹੋ, ਥੋੜ੍ਹਾ ਜਿਹਾ ਉਹਦੇ ਬਾਰੇ ਸਾਡੇ ਟਿਵਾਣਾ ਰੇਡੀਓ ਦੇ ਪ੍ਰੋਗਰਾਮ ਦੇ ਡੱਬੋ ਜੋ ਅਸੀਂ ਦੇਖਿਆ ਇੱਥੇ ਨਿਸ਼ਾਨੀ ਹੈ ਤੇ ਕਿੰਨਾ ਤਪ ਸਥਾਨ ਬਣਾਇਆ ਹੋਇਆ ਬਾਬਾ ਜਗਜੀਤ ਸਿੰਘ ਹਰਖੋਵਾਲ ਵਾਲਿਆਂ ਨੇ। ਇੱਕ ਬਾਬਾ ਖੜਕ ਸਿੰਘ ਦਾ ਸਥਾਨ ਬਣਾਇਆ ਸਾਹਮਣੇ, ਕਿਉਂਕਿ ਉਹਨਾਂ ਦਾ ਸਾਥੀ ਸੀ, ਉਹਨਾਂ ਦਾ ਨਿੱਜੀ ਸੇਵਾਦਾਰ ਸੀ। ਦੂਜਾ ਪਿੰਡ ਦੇ ਵਿੱਚ ਅਸੀਂ ਉਹਨਾਂ ਦਾ ਜਿਹੜਾ ਘਰ ਹੈ ਉਹ ਵੇਖ ਕੇ ਆਏ ਹਾਂ, ਉੱਥੇ ਕੋਈ ਅਜੇ ਸਮਾਰਕ ਨਹੀਂ ਬਣਿਆ। ਤੇ ਸਿੰਘਾਪੁਰ ਦੇ ਵਿੱਚ ਇਹਨਾਂ ਦੇ ਸ਼ਹੀਦੀ ਸਥਾਨ ਜਿਹੜਾ ਬਣਾਇਆ ਯਾਦਗਾਰੀ ਸਥਾਨ,
ਉਹ ਬੜਾ ਅਲੀਸ਼ਾਨ ਬਣਾਇਆ ਹੋਇਆ। ਉਹ ਸਿੰਗਾਪੁਰ ਦੇ ਗਵਰਨਮੈਂਟ ਵੀ ਮਤਲਬ ਨਤਮਸਤਕ ਹੁੰਦੀ ਆ, ਹਰ ਸਾਲ ਹੀ ਉਹਨਾਂ ਸ਼ਹੀਦੀ ਦਿਹਾੜੇ ਤੇ ਉੱਥੋਂ ਦਾ ਪ੍ਰਧਾਨ ਮੰਤਰੀ ਆਣ ਕੇ ਉੱਥੇ ਮੱਥਾ ਟੇਕਦਾ ਤੇ ਸਿੱਖਾਂ ਦੀਆਂ ਉਹਨਾਂ ਦਾ ਜਿਹੜੀ ਜੇਲ੍ਹ ਦੇ ਵਿੱਚ ਆ ਆਊਟਰਮ ਜੇਲ੍ਹ ਸੀ ਉੱਥੇ ਸ਼ਹੀਦੀ ਹੋਈ ਸੀ। ਉੱਥੇ ਜੇਲ੍ਹ ਦਾ ਥਾਂ ਵੀ ਬਦਲਿਆ ਗਿਆ ਕਿਉਂਕਿ ਉੱਥੇ ਉਹਨਾਂ ਨੇ ਹਸਪਤਾਲ ਬਣਾਇਆ। ਪਰ ਉਸ ਤੋਂ ਬਾਅਦ ਫਿਰ ਸਿੰਗਾਪੁਰ ਜਿਹੜੇ ਇਨਸਲਟ ਰੋਡ ਤੇ ਬਹੁਤ ਵੱਡਾ ਸਥਾਨ ਹੈ ਤੇ ਮੈਂ ਸਮਝਦਾ ਬਾਬਾ ਮਹਾਰਾਜ ਸਿੰਘ ਬਾਰੇ ਬਹੁਤ ਜੀ ਜਨਰਲ ਦਾ ਯੋਗ ਹੈ ਜਿਸ ਤਰ੍ਹਾਂ ਆਪ ਜੀ ਸਾਰੀ ਦੁਨੀਆਂ ਨੂੰ ਦਿਖਾ ਰਹੇ ਹੋ ਜੀ। ਬੜੇ ਪ੍ਰਚਾਰ ਦਾਸ ਵੀ ਉੱਥੇ 96 ਤੋਂ ਲੈ ਕੇ 2004 ਤੱਕ ਹੈੱਡ ਗ੍ਰੰਥੀ ਦੀ ਸੇਵਾ ਤੇ ਮੀਤ ਮੈਨੇਜਰ ਦੀ ਸੇਵਾ ਤੇ ਰਿਹਾ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਬਾਬਾ ਮਹਾਰਾਜ ਸਿੰਘ ਦੀਆਂ ਸਾਨੂੰ ਬੜੀਆਂ ਬਖਸ਼ਾਂ ਮਿਲੀਆਂ ਤੇ ਉੱਥੇ ਇਨ ਦਾ ਵਰਲਡ ਰਾਈਟ ਆਫ ਦਾ ਸਿਲੇਬਸ ਆਫ ਸਿੱਖ ਮਾਰਸ਼ਲ ਆਰਟ, ਕਿਉਂਕਿ ਸਾਡੇ ਵੱਡਿਆਂ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਬਾਬਾ ਬੁੱਢਾ ਸਾਹਿਬ ਨੇ ਸ਼ਸਤਰ ਵਿੱਦਿਆ ਸਿਖਾਈ ਸੀ। ਸਾਡੀ ਪੜ੍ਹਾਈ ਖਾਲਸਾ ਕਾ ਸ਼ਸਤਰ ਵਿੱਦਿਆ ਕਰਕੇ ਫਰੀ ਰਹੀ ਹੈ ਤੇ ਸਾਨੂੰ ਉੱਥੇ ਸੁਭਾਗ ਪ੍ਰਾਪਤ ਹੋਇਆ ਕਿ ਉਹ ਦੁਨੀਆਂ ਦੇ ਇੱਕ ਸਿਲੇਬਸ ਲਿਖਣ 'ਚ ਗੱਤਕੇ ਦਾ। ਤੇ ਉੱਥੇ ਅਸੀਂ ਗੱਤਕਾ ਅਕੈਡਮੀ ਵੀ ਖੋਲ੍ਹੀ ਕਿਉਂਕਿ ਬਾਬਾ ਮਹਾਰਾਜ ਸੰਤ ਸਿਪਾਹੀ ਸਨ ਤੇ ਉੱਥੇ ਯਾਦਗਾਰ ਬਹੁਤ ਵਧੀਆ। ਉੱਥੇ ਇੱਕ ਜੋਤ ਜਗਦੀ ਹੈ ਜਿਹੜੀ 24 ਘੰਟੇ ਸ਼ਹੀਦਾਂ ਦੇ ਨਾਂ ਤੇ ਬਾਬਾ ਮਹਾਰਾਜ ਹੋਰ ਕਿਤੇ ਗੁਰੂ ਘਰ ਉੱਥੇ ਜੋਤ ਨਹੀਂ ਜਗਦੀ, ਸਿਰਫ ਇਹ ਬਾਬਾ ਮਹਾਰਾਜ ਦੇ ਸ਼ਹੀਦ ਹੋਣ ਕਰਕੇ ਇਹਨਾਂ ਦੀ ਜੋਤ ਉੱਥੇ ਸੰਗਤਾਂ ਜੋਤ ਜਗਾ ਜਾਂਦੀਆਂ ਤੇ ਆਪਣੀਆਂ ਅਰਦਾਸਾਂ ਕਰਦੀਆਂ। ਮਹਾਰਾਜ ਦੇ ਸਥਾਨ ਤੇ ਹਰ ਕੀਤੀ ਹੋਈ ਜਿਹੜੀ ਅਰਦਾਸ ਆ ਪੋਜੀਟਿਵ ਅਰਦਾਸ ਉਹ ਪੂਰੀ ਹੋ ਰਹੀ ਤੇ ਦਾਸ 2004 ਤੱਕ ਉੱਥੇ ਰਿਹਾ ਤੇ ਹੁਣ ਵੀ ਦਾਸਾਂ ਨੂੰ ਸੱਦਦੇ ਨੇ ਵੱਡੇ ਪ੍ਰੋਗਰਾਮਾਂ 'ਚ, ਕਿਉਂਕਿ ਬਾਬਾ ਬੁੱਢਾ ਸਾਹਿਬ ਦੇ ਵੱਡੇ ਪੁੱਤਰ ਦੀ ਅੰਸ ਹੋਣ ਕਰਕੇ ਪਿਤਾ ਜੀ ਨੇ ਸਾਨੂੰ ਇਹ ਸੇਵਾ ਦਿੱਤੀ ਕਿ ਤੁਸੀਂ ਆਣ ਕੇ ਇਹ ਸੇਵਾ ਸਾਂਭੋ, ਕਿਉਂਕਿ ਗੁਰੂ ਘਰ ਦੇ ਮਹਾਨ ਗੁਰੂ ਮਹਾਰਾਜ ਬਾਬਾ ਬੁੱਢਾ ਸਾਹਿਬ ਉਹਨਾਂ ਦੀ ਅੰਸ ਹੋਣ ਕਰਕੇ ਲੋਕ ਸਤਿਕਾਰ ਕਰਦੇ ਆ ਤੇ ਅਸੀਂ ਆਏ ਕੇ ਸੰਗਤ ਨੂੰ ਆਪਣੇ ਗੁਰੂ ਕੇ ਵਡਾਲੀ ਸ਼ਾਹ ਸਾਹਿਬ ਨਵਾਜਦੇ ਹਾਂ ਜਿੰਨਾ ਕੁ ਸਾਡਾ ਵੱਧ ਫਰਜ਼ ਬਣਦਾ ਹੈ। ਅਸੀਂ ਕੋਈ ਸਹਾਨ ਨਹੀਂ ਕਰ ਰਹੇ, ਹੁਣ ਬਾਬਾ ਮਹਾਰਾਜ ਸਿੰਘ ਤੇ ਅਸੀਂ ਜ਼ਿਆਦਾ ਖੋਜ ਕਰਨ ਦਾ ਟੀਚਾ ਮਿੱਥਿਆ। ਜਿਸ ਤਰ੍ਹਾਂ ਇਸ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜਾਂ ਸਿੰਘਾਪੁਰ ਦੇ ਵਿੱਚ ਉਹਨਾਂ ਦੇ ਸਥਾਨ ਨੇ, ਉੱਥੇ ਕੋਈ ਲਿਟਰੇਚਰ ਉੱਥੇ ਬੁੱਕਸ ਕਿਤਾਬਾਂ ਰੱਖੀਆਂ ਜਾਣ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਇਸ ਦੇ ਬਾਰੇ ਥੋੜ੍ਹਾ ਜਿਹਾ ਜ਼ਿਆਦਾ ਜਾਣਕਾਰੀਆਂ ਮੁਹੱਈਆ ਹੋਣ ਅਤੇ ਇਸ ਬਾਰੇ ਜ਼ਰੂਰ ਦੱਸੋ। ਬਾਬਾ ਜੀ ਨੇ ਉੱਥੇ ਲਾਇਬ੍ਰੇਰੀ ਸਿੰਘਾਪੁਰ ਗੌਰਮੈਂਟ ਉਹਨੇ ਜਿਹੜਾ ਸਿੱਖ ਗੁਰਦੁਆਰਾ ਬੋਰਡ ਹੈ ਉਹਨਾਂ ਵੱਲੋਂ ਵੀ ਅਸੀਂ ਪੈਂਫਲੇਟ ਛਪਵਾਏ ਨੇ, ਦਾਸਾਂ ਦੇ ਵੀ ਲਿਖਤੇ ਆ ਤੇ ਹੋਰ ਵੀ ਵਿਦਵਾਨਾਂ ਕੋਲ ਛਪਾ ਕੇ ਅਸੀਂ ਉੱਥੇ ਇਹਦਾ ਪ੍ਰਚਾਰ ਕਰਦੇ ਹਾਂ। ਤੇ ਬਾਬਾ ਇੱਕ ਮਹਾਨ ਸ਼ਹੀਦ ਹੋਏ ਨੇ, ਪਹਿਲੇ ਸੁਤੰਤਰਤਾ ਸੰਗਰਾਮੀ ਹੋਏ ਨੇ ਤੇ ਜਿਹੜੇ 1957 ਦਾ ਗਦਰਿਆ ਤੁਸੀਂ ਵੇਖੋ ਇਹ 1856 ਸ਼ਹੀਦ ਹੋ ਗਏ ਨੇ ਜੀ। ਉਹ 1856 ਚ ਸ਼ਹੀਦ ਹੋ ਗਏ ਨੇ ਸਾਰਾ ਕੁਛ ਕਰਕੇ ਤੇ ਉਹ ਬਾਅਦ ਜਾਂਦੇ ਗਦਰੇ ਤੋਂ ਸ਼ੁਰੂ 7 ਸਾਲ ਪਹਿਲਾਂ ਦਾ ਸੀ। ਹੋਰ ਰੰਧਾਵਾ ਸਾਹਿਬ ਆਪਣਾ ਕੋਈ ਸੰਪਰਕ ਨੰਬਰ ਅਗਰ ਤੁਸੀਂ ਦੇਣਾ ਚਾਹੋ ਜਾਂ ਕੋਈ ਹੋਰ ਜਾਂਦੇ ਜਾਂਦੇ ਕੋਈ ਸਾਂਝ ਪਾਉਣੀ ਚਾਹੋ ਤੇ ਮੈਂ ਬਾਈ ਜੀ ਉਹਨਾਂ ਨੂੰ ਕਹਾਂਗਾ ਕੈਮਰਾ ਮੈਨੂੰ ਕਿ ਥੋੜ੍ਹਾ ਜਿਹਾ ਆਲਾ ਦੁਆਲਾ ਵੀ ਦਿਖਾ ਦੇਣ ਜੀ। ਦਾਸ ਦਾ ਸੰਪਰਕ ਨੰਬਰ ਆ 99-880-6466 99-880-6466 ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ ਬਾਬਾ ਬੁੱਢਾ ਸਾਹਿਬ ਦੇ ਵੱਡੇ ਜੀ ਰੰਧਾਵਾ ਦੀ ਦਸਵੀਂ ਪੀੜ੍ਹੀ ਜੀ ਅਕਸ਼ਾ ਕਰੋ ਅਸੀਂ ਇਸ ਤਰ੍ਹਾਂ ਜੀ ਧੰਨਵਾਦ ਦਾਸ ਲਿਖਦੇ ਹੋਏ ਧੰਨਵਾਦ ਮਿਹਰਬਾਨੀ ਅਤੇ ਇਹ ਸਨ ਦੋਸਤੋ ਪ੍ਰੋਫੈਸਰ ਨਿਰਮਲ ਸਿੰਘ ਰੰਧਾਵਾ ਸਾਹਿਬ ਉੱਚੀ ਰੱਬੋਂ ਤੋਂ ਆਪਣੇ ਨਾਲ ਜੁੜੇ ਸਨ। ਭਾਈ ਮਹਾਰਾਜ ਸਿੰਘ ਹੋਰਾਂ ਦਾ ਅੱਜ ਦਿਹਾੜਾ ਪਿੰਡ ਰੱਬੋਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਸੋ ਇਸ ਦੇ ਨਾਲ ਹੀ ਪਰਮਿੰਦਰ ਸਿੰਘ ਟਿਵਾਣਾ ਨੂੰ ਦਿਵਾ ਗਿਆ ਪ੍ਰੋਗਰਾਮ ਚੰਗਾ ਲੱਗਿਆ ਸ਼ੇਅਰ ਅਤੇ ਸਾਂਝਾ ਜ਼ਰੂਰ ਕਰਿਓ। ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਅਤੇ ਸ਼ਾਮੀ 7:30 ਤੋਂ 9:30 ਲਾਈਵ ਸੁਣ ਸਕਦੇ ਹੋ। ਦਿਵਾ ਗਿਆ ਧੰਨਵਾਦ ਸਤਿ ਸ਼੍ਰੀ ਅਕਾਲ।